ਕਿਵੇਂ ਘਰਾਂ ਦੇ ਘਰ ਬਰਬਾਦ ਕਰ ਹੈ ਇਸ ਦੀ ਮਿਸਾਲ ਫਾਜ਼ਲਕਾ ਦੇ ਪਿੰਡ ਕਾਠਗੜ੍ਹ ਚ ਵੇਖਣ ਨੂੰ ਮਿਲਦੀ ਹੈ। ਕਹਾਣੀ ਹੈ ਇੱਕ ਹਸਤੇ ਵਸਤੇ ਪਰਿਵਾਰ ਦੀ ਜੋ ਹੁਣ ਉੱਜੜ ਚੁੱਕਿਆ ਹੈ। ਘਰ ਦਾ ਮੁਖੀ ਨਸ਼ੇ ਦੀ ਭੇਂਟ ਚੜ ਚੁੱਕਿਆ ਹੈ ਤੇ ਉਸ ਦੀ ਪਤਨੀ ਨਸ਼ਾ ਵੇਚਣ ਦੇ ਇਲਜ਼ਾਮ ਚ ਜੇਲ੍ਹ ਚ ਬੰਦ ਹੈ। ਪਰ ਕਹਾਣੀ ਇੱਥੇ ਨਹੀਂ ਮੁੱਕਦੀ। ਪਰਿਵਾਰ ਵਿੱਚ ਚਾਰ ਬੱਚੇ ਨੇ, ਦੋ ਮੁੰਡੇ ਤੇ ਦੋ ਕੁੜੀਆਂ ਤੇ ਸਭ ਚਿੱਟੇ ਦੇ ਆਦੀ। ਲਾਵੇ ਤੇ ਚੰਗਾ ਹੀ ਹੈ। ਜਿਹੜੇ ਅੰਬਲੀ ਆਉਂਦੇ ਸੀ ਲੈਣ, ਅਸੀਂ ਉਹਨਾਂ ਨੂੰ ਦਵਾ ਦੇ ਦਿੱਤਾ ਸੀ ਤੇ ਉਹਨਾਂ ਵਿੱਚੋਂ ਅਸੀਂ ਸਮਾਨ ਅੱਧਾ ਰੱਖ ਲਈਦਾ ਸੀ ਤੇ ਕੋਈ ਉਹਨਾਂ ਨੂੰ ਦੇ ਦੇ ਸੀ। ਵਾਧੂ ਸਾਰਾ ਪਿੰਡ ਕਰਦਾ ਮਾਲਮ ਕੰਮ ਤੇ ਵਿੱਚ ਬਰਬਾਦ ਹੋ ਗਏ ਸਾਰੇ। ਦੋ ਤਿੰਨ ਸਾਲ ਹੋ ਗਏ ਲਾਉਂਦੇ ਹਾਂ, ਅਸੀਂ ਚਾਰੇ ਪੈਨ ਭਰੇ। ਚਿੱਟਾ ਫਰੀਚਾ ਹੀ ਕੁਛ ਵੀ ਨਹੀਂ ਨਿਕਲਿਆ। ਇੱਕ ਪੋਚ ਹੀ ਹੈਗਾ ਸੀ 500 ਵਾਲਾ ਜਿਹੜਾ ਅਸੀਂ ਲੈ ਕੇ ਆਏ ਸੀ। ਪਿੰਡ 'ਚ ਵਾਧੂ ਲਾਉਂਦੇ ਆ, ਖਰੀਦਾਂ ਤਾਂ ਬਹੁਤ ਹੀ ਆਉਂਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੈਣ ਲੱਗੀ ਰਹਿੰਦੀ ਆ। ਵੇਚਣ ਵਾਲੇ ਬਹੁਤ ਹਨ। ਹੁਣ ਅਸੀਂ ਦੋ ਦਿਨ ਹੋ ਗਏ ਨਹੀਂ ਲਾਇਆ, ਨਾ ਉੱਠਿਆ ਜਾਂਦਾ ਨਾ ਕੋਈ ਤੋਰ ਸਕਦਾ। ਇਹਦੇ ਫਾਇਦਾ ਹੀ ਨਹੀਂ ਹੈਗਾ ਕੋਈ ਕੰਮ। ਹੁਣ ਅਸੀਂ ਛੱਡਣਾ ਚਾਹੁੰਦੇ, ਛੁੱਟਦਾ ਹੀ ਨਹੀਂ ਜੀ। ਉਹਨਾਂ ਕਿਹਾ ਸੀਗਾ ਵੀ ਅਸੀਂ ਇਲਾਜ ਕਰਵਾ ਦਿੰਦੇ ਹਾਂ ਤੁਹਾਡਾ। ਇਹ ਬੱਚੇ ਹੁਣ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਛਡਾਵੇ ਕੌਣ? ਘਰ 'ਚ ਕੋਈ ਵੱਡਾ ਵੀ ਨਹੀਂ ਰਿਹਾ, ਇਸ ਲਈ ਚਿੱਟਾ ਹੀ ਘਰ ਚਲਾਉਂਦਾ ਹੈ ਤੇ ਚਿੱਟਾ ਹੀ ਨਸ਼ੇ ਦੀ ਭੁੱਖ ਮਿਟਾਉਂਦਾ ਹੈ। ਬੱਚਿਆਂ ਦੇ ਦੱਸਣ ਮੁਤਾਬਕ ਇਸ ਇਲਾਕੇ ਵਿੱਚ ਚਿੱਟਾ ਵੇਚਣ ਵਾਲੇ ਵੀ ਵਾਧੂ ਨੇ ਤੇ ਚਿੱਟਾ ਪੀਣ ਵਾਲੇ ਵੀ। ਯਾਨੀ ਚਿੱਟੇ ਦਾ ਬਾਜ਼ਾਰ ਗਰਮ ਹੈ ਤੇ ਪੁਲਿਸ ਇਸ ਸਭ ਤੋਂ ਅਣਜਾਣ ਨਹੀਂ। ਦੋ ਦਿਨ ਪਹਿਲੇ ਹਮਨੇ FIR ਦਰਜ ਕੀਆ ਥਾ ਬੈਰੋਕੇ ਥਾਣੇ ਮੇਂ, ਕਾਠਗੜ੍ਹ ਪਿੰਡ ਪੜਤਾ ਹੈ। ਗੁਰਮੀਤ ਕੌਰ ਵਾਈਫ ਆਫ ਕਾਲਾ ਸਿੰਘ, ਯੇ ਪਿੰਡ ਮੇਂ ਹੈਰੋਇਨ ਬੇਚਨੇ ਕਾ ਕਾਮ ਕਰਤੀ ਹੈ, ਛੋਟੇ ਛੋਟੇ ਕੁੜੀਓ ਮੇਂ। ਉਸਕੇ ਘਰਵਾਲੇ ਕੀ ਵੀ ਡੈਥ ਹੋਈ ਹੈ ਕਾਲਾ ਸਿੰਘ ਕੀ, ਯੇ ਵੀ ਪਹਿਲੇ ਹੈਰੋਇਨ ਬੇਚਨੇ ਕਾ ਕਾਮ ਕਰ ਰਹਾ ਥਾ। ਉਸਕੇ ਜੋ ਚਾਰੋ ਬੱਚੇ ਹੈ, ਦੋ ਲੜਕੀਆਂ ਹੈ ਨੀਲਮ ਔਰ ਸ਼ਿਬਾ, ਔਰ ਦੋ ਲੜਕੇ ਗੁਰਪ੍ਰੀਤ ਔਰ ਲੋਕਪ੍ਰੀਤ। ਚਾਰੋ ਜੋ ਬੱਚੇ ਹੈ ਉਹ ਵੀ ਨਸ਼ੇ ਕੇ ਆਦੀ ਹੈ। ਹਮਨੇ ਚਾਰੋ ਬੱਚੋਂ ਕੋ ਆਜ ਜੋ ਸਿਵਲ ਹੋਸਪਿਟਲ ਸਿਵਲ ਸਰਜਨ ਸਾਹਿਬ ਕੇ ਸਾਥ ਟਾਈਪ ਕਰਕੇ ਇਨਕੋ ਹਮ ਐਡਮਿਟ ਕਰਾ ਰਹੇ, ਔਰ ਯੇ ਇਨ ਬੱਚੋਂ ਕੀ ਜੋ ਨਸ਼ੇ ਕੀ ਆਦਤ ਲਗੀ ਹੋਈ ਹੈ ਉਸਕੋ ਛੁਟਕਾਰਾ ਪਾਣੇ ਕੇ ਲੀਏ ਹਮਨੇ ਉਨਕੀ ਪੰਚਾਇਤ, ਕਾਠਗੜ੍ਹ ਕੀ ਪੰਚਾਇਤ ਸਰਪੰਚ ਇਨਕੋ ਵੀ ਹਮਨੇ ਇੱਕ ਸ਼ਾਮਿਲ ਕੀਆ। ਇਨਕੋ ਰਿਕੁਐਸਟ ਕੀ ਹੈ ਕਿ ਆਪ ਵੀ ਸਹਿਯੋਗ ਕਰੀਏ, ਸਾਰਾ ਵਿਲੇਜ ਇਨਕੋ ਮੇਨ ਸਟ੍ਰੀਮ ਮੇਂ ਲਾਇਆ। ਤਾਂ ਹਾਲਾਤ ਇਹ ਨੇ ਕਿ ਹੁਣ ਤੱਕ ਅਸੀਂ ਚਿੱਟੇ ਚ ਰੁਲਦੀ ਜਵਾਨੀ ਬਚਾਉਣ ਦੀ ਗੱਲ ਕਰਦੇ ਸੀ, ਪਰ ਇੱਥੇ ਤਾਂ ਬਚਪਨ ਵੀ ਚਿੱਟੇ ਦੇ ਸਹਾਰੇ ਬੀਤ ਰਿਹਾ ਹੈ। ਤਾਂ ਕੀ ਉਮੀਦ ਕਰੀਏ? ਸਰਕਾਰ ਕਹਿੰਦੀ ਹੈ ਚਿੱਟਾ ਤਾਂ ਕਦੋਂ ਦਾ ਮੁੱਕ ਗਿਆ ਤੇ ਹੁਣ ਮੈਡੀਕਲ ਨਸ਼ਾ ਜਾਣਾ ਲੈ ਰਿਹਾ, ਪਰ ਸਰਕਾਰ ਤੇ ਪੁਲਿਸ ਦੇ ਇਸੇ ਰਾਜ ਵਿੱਚ ਚਿੱਟਾ ਹਾਲੇ ਵੀ ਵਿਕ ਰਿਹਾ ਹੈ। ਤੇ ਸੱਚਾਈ ਨਕਾਰੀ ਨਹੀਂ ਜਾ ਸਕਦੀ, ਕਿਉਂਕਿ ਵੇਲਾ ਆ ਗਿਆ ਜਵਾਨੀ ਨਹੀਂ ਬਲਕਿ ਮੌਜੂਦਾ ਤੇ ਆਉਣ ਵਾਲੀਆਂ ਨਸਲਾਂ ਬਚਾਉਣ ਦਾ। ਬਿਊਰੋ ਰਿਪੋਰਟ, ਦੈਨਿਕ ਸਵੇਰਾ ਟੀਵੀ।